ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਸਾਈਪਰਸ ਲਾਈਵ ਦੇ ਵਿੱਚ। ਦੋਸਤੋ, ਅੱਜ ਇਸ ਚੈਨਲ ਦੇ ਵਿੱਚ ਜਿਹੜੀ ਅਸੀਂ ਵੀਡੀਓ ਅਪਲੋਡ ਕਰ ਰਹੇ ਹਾਂ ਉਹ ਇੱਕ ਵੀਡੀਓ ਹੈਗੀ ਹੈ ਕਿ ਆਪਾਂ ਫਾਰਮ ਜਿਹੜੀ ਲਾਈਫ ਆ ਤੇ ਫਾਰਮਾਂ ਦੇ ਉੱਤੇ ਕਿਹੋ ਜਿਹਾ ਰਹਿਣ ਸਹਿਣ, ਇੱਥੇ ਕਿੱਦਾਂ ਦੇ ਫਾਰਮ ਹੈਗੇ ਆ ਉਹਨਾਂ ਬਾਰੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਵੀਡੀਓ ਦੇ ਵਿੱਚ। ਤੇ ਕਈ ਵੀਰਾਂ ਨੇ ਪੁੱਛਿਆ ਸੀਗਾ ਕਿ ਫਾਰਮਾਂ ਤੇ ਜਾ ਕੇ ਦਿਖਾਓ ਵੀ ਕਿ ਕਿਹੋ ਜਿਹੇ ਫਾਰਮਾਂ ਵਾਲੀ ਜਿਹੜੀ ਲਾਈਫ ਆ ਜਿਹੜੀ ਵਰਕ ਪਰਮਿਟ ਦੀ ਜਿਹੜੇ ਮੁੰਡੇ ਕੰਮ ਕਰਦੇ ਆ ਇੱਥੇ ਫਾਰਮਾਂ ਤੇ, ਉਹਨਾਂ ਦੀ ਲਾਈਫ ਜਿਹੜੀ ਬੜੀ ਹਾਰਡ ਵਾ। ਤੇ ਉਸ ਚੀਜ਼ ਨੂੰ ਦਿਖਾਉਣ ਵਾਸਤੇ ਕੋਸ਼ਿਸ਼ ਕੀਤੀ ਆ, ਥੋੜੀ ਜਿਹੀ ਆਏ ਸੀਗੇ ਅਸੀਂ ਇੱਧਰਲੇ ਬੰਨੇ ਨੂੰ, ਤੇ ਚਲੋ ਵੀ ਥੋੜੀ ਵੀਡੀਓ ਬਣਾ ਕੇ ਅਪਲੋਡ ਕਰਦੇ ਆ। ਤੇ ਬਾਕੀ ਕੁਝ ਹੋਰ ਵੀ ਗੱਲ ਇਹਦੇ ਵਿੱਚ ਕਰ ਲੈਂਦੇ ਆ ਕਿ ਜਿਹੜੇ ਪੁੱਛੀਆਂ ਹੋਈਆਂ ਗੱਲਾਂ ਸੀਗੀਆਂ। ਬਾਕੀ ਗੱਲਾਂ ਇਹ ਪੁੱਛੀਆਂ ਹੋਈਆਂ ਸੀਗੀਆਂ ਕਿ ਸਾਈਪਰਸ ਦੇ ਵਿੱਚ ਜਿਹੜੇ ਵਰਕ ਪਰਮਿਟ ਦੇ ਮਤਲਬ ਵੀਜ਼ੇ ਤੇ ਜਦੋਂ ਬੰਦਾ ਆਉਂਦਾ ਵਾ ਕਿੰਨੀ ਸੈਲਰੀ ਹੁੰਦੀ ਆ। ਹੋਰ ਵੀ ਵੀਡੀਓ ਦੇ ਵਿੱਚ ਆਪਾਂ ਦੱਸਦੇ ਰਹੇ ਹਾਂ ਕਿ ਕਿੰਨੀ ਸੈਲਰੀ ਹੁੰਦੀ ਆ। ਚਲੋ ਇੱਕ ਵਾਰੀ ਫੇਰ ਦੱਸ ਦਿੰਦੇ, ਕਈ ਵਾਰੀ ਵੀਰ ਕਿਸੇ ਨੇ ਨਹੀਂ ਦੇਖੀ ਹੁੰਦੀਆਂ ਪੂਰੀਆਂ ਵੀਡੀਓ, ਜਿਨ੍ਹਾਂ ਦੇ ਵਿੱਚ ਨਹੀਂ ਪਤਾ ਲੱਗਦਾ। ਚਲੋ ਆਪਾਂ ਹੁਣ ਦੱਸ ਦਿੰਦੇ ਇੱਕ ਵਾਰੀ ਫੇਰ। ਜਿਹੜਾ ਹੁਣ ਕੰਟਰੈਕਟ ਜਿਹੜਾ ਬਣਦਾ ਵਾ 455 ਯੂਰੋ ਦਾ ਬਣਦਾ ਵਾ ਫਾਰਮ ਤੇ, ਠੀਕ ਹੈ ਜੀ। ਜਿਹੜਾ ਵੀ ਵਰਕ ਪਰਮਿਟ ਤੇ ਬੰਦਾ ਆਉਣਾ ਚਾਹੁੰਦਾ ਆ ਉਹ 455 ਜਿਹੜਾ ਯੂਰੋ ਦੀ ਸੈਲਰੀ ਹੈਗੀ ਆ, ਠੀਕ ਹੈ, ਜਿਹੜਾ ਕੰਟਰੈਕਟ ਆ। ਤੇ ਬਾਕੀ ਜਿੱਦਾਂ ਰਹਿਣ ਦਾ ਹੁੰਦਾ ਵਾ ਉਹ ਮਾਲਕ ਵੱਲੋਂ ਹੀ ਹੁੰਦਾ ਵਾ ਰਿਹਾਇਸ਼, ਤੇ ਖਾਣ ਪੀਣ ਮਤਲਬ 50 ਯੂਰੋ ਜਿਹੜਾ ਖਾਣ ਪੀਣ ਦਾ ਖਰਚਾ ਦੇ ਦਿੰਦੇ ਆ। ਤੇ ਇਸ ਤਰ੍ਹਾਂ ਕਰਕੇ 500 ਯੂਰੋ ਮਤਲਬ ਬਣ ਜਾਂਦੀ ਹੈ ਸੈਲਰੀ। ਤੇ ਕਈ ਜਿੱਦਾਂ ਮਾਲਕ ਵਧੀਆ ਵੀ ਹੁੰਦੇ ਆ, ਕਈ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਜਿੱਦਾਂ ਮਤਲਬ ਕਹਿ ਦਿੰਦੇ ਆਪਾਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਗੀਆਂ, ਤੇ ਮਾੜੇ ਵੀ ਆ ਤੇ ਚੰਗੇ ਵੀ ਆ, ਠੀਕ ਹੈ ਜੀ। ਤੇ ਬਾਕੀ ਇੱਕ ਵੀਰ ਨੇ ਗੱਲ ਕੀਤੀ ਸੀਗੀ ਕਿ 7.5 ਲੱਖ ਰੁਪਇਆ ਕੋਈ ਮੰਗ ਰਿਹਾ, ਠੀਕ ਹੈ ਜੀ, ਵਰਕ ਪਰਮਿਟ ਦੇ ਕੰਮ ਤੇ। ਦੇਖੋ, ਮੈਂ ਵੀਰਾਂ ਨੂੰ ਸਾਰਿਆਂ ਨੂੰ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਬੰਦਾ, ਜੇ ਵੀ ਤੁਸੀਂ ਸਾਈਪਰਸ 'ਚ ਆਉਣਾ ਚਾਹੁੰਦੇ ਆ, ਜਿਹੜਾ ਵਰਕ ਪਰਮਿਟ 'ਤੇ ਆਉਣਾ ਚਾਹੁੰਦੇ ਆ, ਠੀਕ ਆ, ਓਕੇ ਆ, ਗੁੱਡ ਆ, ਠੀਕ ਹੈ। 35 ਜਾਂ 40 ਹਜ਼ਾਰ ਰੁਪਇਆ ਬਣੂਗਾ ਮੰਥਲੀ, ਮਹੀਨੇ ਦਾ, ਠੀਕ ਹੈ ਜੀ। ਤੇ ਜੇ ਬੰਦਾ ਸਟੂਡੈਂਟ ਆਂਦਾ ਇੰਨੇ ਪੈਸੇ ਲਾ ਕੇ, ਉਹਨੂੰ ਨਹੀਂ ਆਉਣਾ ਨਹੀਂ ਚਾਹੀਦਾ, ਮੇਰੇ ਹਿਸਾਬ ਨਾਲ ਨਹੀਂ ਆਉਣਾ ਚਾਹੀਦਾ, ਕਿਉਂਕਿ ਇੱਥੇ ਕੰਮ ਨਹੀਂ ਜਲਦੀ ਮਿਲਦੇ ਹੈਗੇ। ਇਸ ਚੈਨਲ ਦੇ ਵਿੱਚ ਜਿਹੜੀ ਵੀ ਜਾਣਕਾਰੀ ਅਸੀਂ ਪਾਉਂਦੇ ਰਹਿੰਦੇ ਹਾਂ ਬਿਲਕੁਲ ਸੱਚੀ ਹੁੰਦੀ ਆ, ਤੇ ਐਨ ਬਿਲਕੁਲ ਸਹੀ ਗੱਲ ਹੁੰਦੀ ਆ, ਕੋਈ ਝੂਠ ਨਹੀਂ ਹੁੰਦੀ, ਆਪਦੇ ਕੋਲ ਲਾ ਕੇ ਨਹੀਂ ਕਹੀ ਹੋਈ ਹੁੰਦੀ, ਠੀਕ ਹੈ ਜੀ। ਤੇ ਗੱਲ ਇਹ ਆ ਵੀ ਇੰਨੇ ਪੈਸੇ ਲਾ ਕੇ ਨਹੀਂ ਆਉਣਾ ਚਾਹੀਦਾ, ਜਾਇਜ਼ ਪੈਸੇ ਲਾ ਕੇ ਆ ਜਾਓ। ਜੇ ਵਰਕ ਪਰਮਿਟ 'ਤੇ ਵੀ ਆਉਣਾ 7.5 ਲੱਖ ਲਾ ਕੇ ਨਾ ਆਓ, ਵੱਧ ਤੋਂ ਵੱਧ ਚਲੋ ਸਾਰੇ ਲੈਂਦੇ ਹੀ ਆ 4 ਲੱਖ ਰੁਪਈਆ, 4.5 ਜਾਂ 5 ਲੱਖ ਰੁਪਈਆ ਲੈਂਦੇ ਆ ਵਰਕ ਪਰਮਿਟ 'ਤੇ। ਉੱਦਾਂ ਤਾਂ ਆਪਾਂ ਪੈਸੇ ਘੱਟ ਲੱਗਦੇ ਆ, ਪਰ ਜਿਹੜੇ ਏਜੰਟ ਵਿੱਚ ਪਾ ਕੇ ਗੱਲ ਹੁੰਦੀ ਆ ਤਾਂ ਉਹ ਇੰਨੇ ਕੁ ਤਾਈਂ ਪਹੁੰਚ ਹੀ ਜਾਂਦੇ ਆ, ਠੀਕ ਹੈ ਜੀ। ਉੱਦਾਂ ਪੈਸੇ ਘੱਟ ਲੱਗਦੇ ਆ ਜੇ ਮਾਲਕ ਨਾਲ ਸਿੱਧੀ ਗੱਲ ਹੋਈ ਹੋਵੇ, ਤੇ ਪਰ ਇਹ ਨਹੀਂ ਗੱਲ ਹੈਗੀ ਵੀ ਏਜੰਟ ਵਿੱਚ ਪਾਉਣਾ ਹੀ ਪੈਂਦਾ ਵਾ। ਆਪਾਂ ਕਹਿਣ ਨੂੰ ਤਾਂ ਆਪਾਂ ਕਹਿ ਲੈਂਦੇ ਆ ਵੀ ਇੰਨੇ ਪੈਸੇ ਨਹੀਂ ਲੱਗਦੇ, ਪਰ ਏਜੰਟ ਵਿੱਚ ਪਾਉਣਾ ਪੈਂਦਾ ਹੈ, ਠੀਕ ਹੈ ਜੀ। ਤੇ ਕਾਫੀ ਬਹੁਤ ਸਾਰੀਆਂ ਗੱਲਾਂ, ਜਿੰਨਾ ਚਿਰ ਆਪਾਂ ਨੂੰ ਇੱਥੇ ਕੋਈ ਜਾਣਦਾ ਨਹੀਂ ਉਹਨਾਂ ਚਿਰ ਆਪਣਾ ਵੀਜ਼ਾ ਨਹੀਂ ਨਿਕਲਦਾ ਹੈਗਾ। ਆਪਾਂ ਇੰਡੀਆ ਬੈਠੇ ਕਿੱਦਾਂ ਵੀਜ਼ਾ ਕਢਵਾ ਲਾਂਗੇ, ਠੀਕ ਹੈ ਜੀ। ਤੇ 7.5 ਲੱਖ ਲਾ ਕੇ ਲੱਖ ਲਾ ਕੇ ਨਾ ਆਵੇ ਕੋਈ ਵੀ ਬੰਦਾ, ਤੇ ਇੰਨੇ ਕੁ ਜਿਹੜੇ 4.5 ਜਾਂ 5 ਲੱਖ ਰੁਪਈਆ ਲਾ ਕੇ ਆ ਸਕਦਾ ਵਾ ਵਰਕ ਪਰਮਿਟ 'ਤੇ, ਤੇ 35 ਤੋਂ 40 ਹਜ਼ਾਰ ਰੁਪਈਆ ਬਣੂਗਾ ਮਹੀਨੇ ਦਾ, ਠੀਕ ਹੈ ਜੀ। ਇੰਨੇ ਕੁ ਬਣਦੇ ਵਰਕ ਪਰਮਿਟ 'ਤੇ। ਸਟੂਡੈਂਟ ਦੇ ਵਾਸਤੇ ਬਹੁਤ ਔਖਾ ਵਾ ਇੱਥੇ ਕੰਮਾਂ ਦਾ, ਤੇ ਵੈਲਡੇ ਵਾਂਝੇ ਕੰਮ ਮਿਲਦੇ ਰਹਿੰਦੇ ਆ। ਤੇ ਠੀਕ ਆ ਦੋਸਤੋ, ਅਗਲੀ ਵੀਡੀਓ 'ਚ ਆਪਾਂ ਹੋਰ ਦੱਸਾਂਗੇ ਤੁਹਾਨੂੰ ਜੋ ਵੀ ਜਾਣਕਾਰੀ ਹੋਈ ਆਪਣੇ ਕੋਲ, ਤੇ ਉਹ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ। ਧੰਨਵਾਦ। ਆਹ ਸਾਹਮਣੇ ਵਾਲੇ ਹੈਗੇ ਜੀ ਭੇਡਾਂ ਬੱਕਰੀਆਂ ਜਿਹੜੇ ਆ, ਉਹ ਫਾਰਮ ਆ ਜਿਹਨਾਂ 'ਚ ਭੇਡਾਂ ਬੱਕਰੀਆਂ ਪਾਲੀਆਂ ਜਾਂਦੀਆਂ। ਇੱਥੇ ਆ ਦੇਖ ਰਹੇ ਹੋ ਤੁਸੀਂ ਸ਼ੈੱਡਾਂ ਜਿਹੀਆਂ, ਇਹ ਭੇਡਾਂ ਬੱਕਰੀਆਂ ਵਾਲੇ ਫਾਰਮ ਆ। ਜਿੱਦਾਂ ਕਿ ਤੁਸੀਂ ਦੇਖਣਾ ਆ, ਸਾਰਾ ਇਹ ਫਾਰਮ ਵਾਲਾ ਏਰੀਆ, ਜਿੱਥੇ ਫਾਰਮ ਆ ਸਾਰੇ, ਮਤਲਬ ਗਾਵਾਂ ਵਾਲੇ ਫਾਰਮ ਹੋ ਗਏ, ਭੇਡਾਂ ਦੇ ਫਾਰਮ ਹੋ ਗਏ, ਘੋੜਿਆਂ ਵਾਲੇ ਫਾਰਮ ਹੋ ਗਏ। ਇਹ ਜਿਹੜਾ ਫਾਰਮ ਵਾਲਾ ਏਰੀਆ ਹੁੰਦਾ ਵਾ, ਇਹ ਰਿਹਾਇਸ਼ਾਂ ਤੋਂ ਬਾਹਰ ਹੀ ਹੁੰਦਾ, ਮਤਲਬ ਜਿੱਦਾਂ ਕੋਈ ਸਿਟੀਆਂ, ਜਿੱਦਾਂ ਸ਼ਹਿਰ ਹੋ ਗਏ, ਉਹਨਾਂ ਤੋਂ ਬਾਹਰ ਹੁੰਦਾ। ਤੁਸੀਂ ਇੱਧਰ ਸਾਰਾ ਦੇਖਦੇ ਪਏ, ਇਹ ਸਾਰੇ ਜਿਹੜੇ ਫਾਰਮ ਹੀ ਆ। ਫਾਰਮ ਜਿਹੜੀ ਲਾਈਫ ਆ ਉਹ ਇੱਦਾਂ ਦੀ ਆ। ਸ਼ਹਿਰਾਂ ਵਾਲੀ ਜਿਹੜੀ ਲਾਈਫ ਆ ਇਸ ਸਾਈਪਰਸ ਦੇ ਵਿੱਚ ਉਹ ਕੁਛ ਹੋਰ ਤਰ੍ਹਾਂ ਦੀ ਆ, ਤੇ ਜਿਹੜੀ ਫਾਰਮ ਵਾਲੀ ਲਾਈਫ ਆ ਉਹ ਇਸ ਤਰ੍ਹਾਂ ਦੀ ਆ। ਮੈਂ ਤੁਹਾਨੂੰ ਦਿਖਾ ਰਿਹਾ ਇਸ ਵੀਡੀਓ ਦੇ ਵਿੱਚ। ਆਹ ਦੇਖੋ ਜੀ, ਆਹ ਹੈਗਾ ਇੱਕ ਭੇਡਾਂ ਬੱਕਰੀਆਂ ਵਾਲਾ ਫਾਰਮ ਆ, ਤੁਸੀਂ ਦੇਖ ਰਹੇ ਹੋਣੇ ਇੱਥੇ ਬੱਕਰੀਆਂ। ਇੱਥੋਂ ਦੀ ਮੈਂ ਜਾਣਾ ਪਿਆ ਕੋਲ ਦੀ ਲੰਘ ਕੇ, ਕਿਉਂ ਆਪਾਂ ਲਾਗਿਓਂ ਹੋ ਕੇ ਵੀਡੀਓ ਨਹੀਂ ਬਣਾ ਸਕਦੇ, ਕਿਉਂ ਆਪਾਂ ਨੂੰ ਪਰਮਿਸ਼ਨ ਨਹੀਂ ਗੀ।
ਇਸ ਕਰਕੇ ਮੈਂ ਦੂਰੋਂ ਦਿਖਾ ਰਿਹਾ ਵਾਂ। ਇਹ ਜਿਹੜੀ ਰੀਅਲ ਲਾਈਫ ਆ ਸਾਈਪਰਸ ਦੀ ਫਾਰਮਾਂ ਵਾਲੀ, ਬੜਾ ਹੀ ਹਾਰਡ ਆ ਇੱਥੇ। ਠੀਕ ਹੈ, ਆਪਾਂ ਦੇਖ ਸਕਦੇ ਹਾਂ। ਆਹ ਇੱਧਰ ਸਾਰੇ ਜਿਹੜੇ ਇਹਨਾਂ ਦੇ ਜੌਂ ਜਿਹੇ ਬੀਜੇ ਹੋਏ ਆ, ਇਹ ਜੌਂ ਜਿਹੇ ਬੀਜਦੇ ਆ ਇੱਧਰ ਸਾਰੇ। ਤੈਨੂੰ ਇੱਦਾਂ ਹੀ ਵੱਢ ਲੈਂਦੇ ਆ ਤੇ ਇੱਦਾਂ ਇਹਨਾਂ ਦੇ ਰੋਲ ਜਿਹਾ ਬਣਾ ਦਿੰਦੇ ਆ।